ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੋਲਦਾ ਦੇਖ ਰਹੇ ਸਰ ਦਰਸ਼ਕਾਂ ਦਾ ਮੈਂ ਅਮਨਦੀਪ ਸਿੰਘ ਸਵਾਗਤ ਕਰਦਾ। ਦੋਸਤੋ, ਲਗਾਤਾਰ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਪੰਜਾਬ ਦਾ ਹਰ ਉਹ ਮਸਲਾ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ ਜੋ ਆਮ ਲੋਕਾਂ ਦੇ ਨਾਲ ਜੁੜਿਆ ਹੁੰਦਾ, ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ ਹੁੰਦਾ। ਅਤੇ ਅੱਜ ਗੱਲਬਾਤ ਕਰ ਰਹੇ ਹਾਂ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਹੋਏ ਵਾਧੇ ਨੂੰ ਲੈ ਕੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਹੈ, ਕਿਸਾਨਾਂ ਦੇ ਵਿੱਚ ਵੀ ਕਾਫੀ ਰੋਸ ਹੈ, ਸਨਅਤਕਾਰਾਂ ਕਾਰੋਬਾਰੀਆਂ ਦੇ ਵਿੱਚ ਵੀ ਕਾਫੀ ਰੋਸ ਹੈ। ਅਤੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੇ ਵਾਧੇ ਨਾਲ ਆਮ ਲੋਕਾਂ ਨੂੰ ਬਿਜਲੀ ਦੇ ਜਦੋਂ ਬਿੱਲ ਆਉਂਦੇ ਨੇ ਕਿੰਨਾ ਕੁ ਝਟਕਾ ਲੱਗਿਆ। ਹਾਲਾਂਕਿ ਪੰਜਾਬ ਦੇ ਜਿਹੜੇ ਗਵਾਂਢੀ ਸੂਬੇ ਨੇ ਉਹਨਾਂ ਦੇ ਵਿੱਚ ਬਿਜਲੀ ਦੀਆਂ ਦਰਾਂ ਪੰਜਾਬ ਦੇ ਨਾਲੋਂ ਕਿਤੇ ਜ਼ਿਆਦਾ ਸਸਤੀਆਂ ਨੇ। ਪੰਜਾਬ ਦੇ ਵਿੱਚ ਬਿਜਲੀ ਕਿਉਂ ਮਹਿੰਗੀ ਹੈ? ਪੰਜਾਬ ਨੂੰ ਕਿਹਾ ਜਾਂਦਾ ਹੈ ਕਿ ਪੰਜਾਬ ਬਿਜਲੀ ਸਰਪਲਸ, ਯਾਨੀ ਕਿ ਪੰਜਾਬ ਦੇ ਵਿੱਚ ਬਿਜਲੀ ਲੋੜ ਤੋਂ ਵੱਧ ਹੈ। ਅਤੇ ਆਖਿਰ ਲੋੜ ਤੋਂ ਵੱਧ ਬਿਜਲੀ ਹੋਏ ਬਣੇ ਹੋਏ ਸੂਬੇ ਨੂੰ ਆਖਿਰ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਿਉਂ ਕੀਤਾ ਜਾਂਦਾ ਹੈ, ਅਤੇ ਬਿਜਲੀ ਦੀਆਂ ਕੀਮਤਾਂ ਪੰਜਾਬ ਦੇ ਵਿੱਚ ਦੂਸਰੇ ਰਾਜਾਂ ਦੇ ਨਾਲੋਂ ਕਿਉਂ ਵੱਧ ਨੇ? ਸੋ ਚੱਲਦੇ ਹਾਂ ਜਨਤਾ ਦੀ ਕਚਹਿਰੀ ਦੇ ਵਿੱਚ, ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਨੂੰ ਲੈ ਕੇ ਲੋਕ ਕੀ ਸੋਚਦੇ ਨੇ। ਚਲੋ ਚੱਲਦੇ ਹਾਂ ਲੋਕਾਂ ਦੇ ਕੋਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਗੁਰਪਿੰਦਰ ਸਿੰਘ। ਅੱਛਾ ਗੁਰਪਿੰਦਰ, ਪੰਜਾਬ ਦੇ ਵਿੱਚ ਲਗਾਤਾਰ ਬਿਜਲੀ ਦੀਆਂ ਕੀਮਤਾਂ ਵੱਧ ਰਹੀਆਂ ਨੇ, ਜਿੱਥੇ ਕਿਸਾਨ ਪਰਿਵਾਰ ਵੀ ਇਸ ਨੂੰ ਲੈ ਕੇ ਕਾਫੀ ਰੋਸ ਦੇ ਵਿੱਚ ਨੇ, ਆਮ ਲੋਕਾਂ ਦੇ ਉੱਤੇ ਵੀ ਰੋਸ ਵੱਧਦਾ ਜਾ ਰਿਹਾ। ਕਾਰਨ ਕੀ ਹੈ ਕਿ ਜਿਹੜੇ ਗਵਾਂਢੀ ਸੂਬੇ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਬਿਜਲੀ ਘੱਟ ਹੈ, ਅਤੇ ਪੰਜਾਬ ਦੇ ਵਿੱਚ ਬਿਜਲੀ ਦੀ ਜਿਹੜੀ ਹੈ ਉਹ ਸਰਪਲਸ ਵੀ ਕਿਹਾ ਜਾ ਰਿਹਾ, ਅਤੇ ਕੀਮਤਾਂ ਵੀ ਵੱਧ ਨੇ, ਕਾਰਨ ਕੀ ਨੇ? ਕਾਰਨ ਹੋ ਸਕਦੇ ਨੇ ਜੀ, ਕਈ ਕਾਰਨ ਨੇ। ਜਾਂ ਤਾਂ ਤੁਸੀਂ ਆਪ ਦੇਖ ਲਓ ਵੀ ਆਪਣੇ ਬੱਚੇ ਜਿਹੜੇ ਪੜ੍ਹ ਰਹੇ ਨੇ ਸਾਰੇ ਇੱਥੋਂ ਜਾ ਰਹੇ ਨੇ, ਠੀਕ ਹੈ ਜੀ। ਇਹ ਸਾਰੀਆਂ ਸਰਕਾਰਾਂ ਦੀਆਂ ਆਪਦੀਆਂ ਉਹ ਨੇ, ਸਰਕਾਰਾਂ ਨੂੰ ਆਪ ਹੀ ਇਹ ਬਜਟ ਬਣਾਉਂਦੇ ਨੇ, ਆਪ ਹੀ ਸਭ ਕੁਛ ਕਰੀ ਜਾਂਦੇ ਨੇ, ਕੀ ਫਰਕ ਆ ਸਾਰਾ ਕੁਛ ਵਿੱਚ ਸਿਸਟਮ 'ਤੇ ਜਾ ਕੇ ਪਤਾ ਕਰਨਾ ਪੈਣਾ ਜੀ ਇਹ ਤੋਂ। ਅੱਛਾ, ਦੂਜੀ ਗੱਲ ਇਹ ਹੈ ਕਿ ਇਸ ਨੂੰ ਲੈ ਕੇ ਕੁਝ ਪਾਰਟੀਆਂ ਵੀ ਜਿਹੜੀਆਂ ਵਿਰੋਧ ਕਰ ਰਹੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਉੱਚਾ ਕਰਨ ਦੇ ਲਈ ਬਿਜਲੀ ਮੋਰਚੇ ਲਗਾਉਣ ਦੀਆਂ ਗੱਲ ਕਰ ਰਹੀਆਂ ਨੇ? ਜਿਵੇਂ ਹੁਣ ਆਮ ਆਦਮੀ ਪਾਰਟੀ ਨੇ ਮੁੱਦਾ ਚੱਕਿਆ ਹੋਇਆ ਜੀ ਇਹ ਬਿਜਲੀ ਦਾ ਹੀ, ਅਤੇ ਉਹ ਕੁਛ ਕਰਨਗੇ, ਜੇ ਕੁਛ ਨਵਾਂ ਕਰਨਗੇ ਤਾਂ ਹੀ ਲੋਕਾਂ ਦੇ ਵਿੱਚ ਕੁਛ ਵਧੀਆ ਹੋ ਸਕਦਾ, ਨਹੀਂ ਤਾਂ ਕੁਛ ਨਹੀਂ ਹੋਣਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਮਨਦੀਪ। ਅੱਛਾ ਮਨਦੀਪ, ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਪਿਛਲੇ ਮਹੀਨੇ ਵਧੀ ਹੈ, ਅਤੇ ਤੁਹਾਨੂੰ ਨਹੀਂ ਲੱਗਦਾ ਕਿ ਗਵਾਂਢੀ ਸੂਬਿਆਂ ਦੇ ਵਿੱਚ ਬਿਜਲੀ ਦੇ ਭਾਅ ਪੰਜਾਬ ਦੇ ਨਾਲੋਂ ਘੱਟ ਨੇ, ਅਤੇ ਪੰਜਾਬ ਦੇ ਵਿੱਚ ਬਿਜਲੀ ਦੀਆਂ ਜਿਹੜੀਆਂ ਕੀਮਤਾਂ ਉਹ ਵੱਧ ਨੇ, ਇਹਦੇ ਨਾਲ ਕਾਰਨ ਕੀ ਹੈ ਅਤੇ ਨੁਕਸਾਨ ਕੀ ਹੋ ਰਹੇ ਨੇ? ਨੁਕਸਾਨ ਤਾਂ ਇਹ ਹੋ ਰਿਹਾ ਜੀ, ਜਿਹੜਾ ਗਰੀਬ ਬੰਦਾ ਉਹਨੂੰ ਬਹੁਤ ਰੇਟ ਵੱਧ ਦੇਣਾ ਪੈ ਰਿਹਾ ਵਾ ਬਿਜਲੀ ਦਾ, ਜਿਵੇਂ ਦਿੱਲੀ ਵਗੈਰਾ 'ਚ 1-2 ਰੁਪਏ 2 ਰੁਪਏ ਜਿਹਨੂੰ ਟਕਾ ਰਹੀ ਆ ਆਮ ਆਦਮੀ ਪਾਰਟੀ, ਆਪਣੇ ਤਾਂ ਸਰਕਾਰਾਂ ਹੀ ਮਤਲਬ ਘੱਟ ਨਹੀਂ ਕਰ ਰਹੀਆਂ, ਜਦਕਿ ਆਪਣੇ ਸਰਕਾਰ ਸਰਪਲਸ ਬਿਜਲੀ ਹੈ, ਜੇ ਕਿ ਦੂਜੀ ਸਟੇਟ ਨੂੰ ਆਪਾਂ ਵੇਚਦੇ ਪਏ ਹਾਂ, ਅਤੇ ਆਪਾਂ ਆਪਣੇ ਸਟੇਟ ਨੂੰ ਜੇ ਪੂਰੀ ਨਹੀਂ ਕਰ ਸਕਦੇ ਫਿਰ ਮਤਲਬ ਕਿ ਸਸਤੀ ਨਹੀਂ ਦੇ ਸਕਦੇ, ਫਿਰ ਬਾਹਰ ਵੇਚਣ ਦਾ ਕੀ ਫਾਇਦਾ? ਆਪਾਂ ਨੂੰ ਸਗੋਂ ਹੋਰ ਵੀ ਸਸਤੀ ਮਿਲਣੀ ਚਾਹੀਦੀ ਆ ਬਾਕੀ ਸਟੇਟ ਨਾਲੋਂ, ਪਰ ਆਪਣੀ ਸਟੇਟ 'ਚ ਦੂਜੀ ਸਟੇਟ ਨਾਲੋਂ ਮਹਿੰਗੀ ਮਿਲ ਰਹੀ ਆ, ਜੋ ਕਿ ਸਰਕਾਰਾਂ ਇਹਦੇ ਸਾਰੀ ਜ਼ਿੰਮੇਵਾਰੀ ਇਹ ਸਰਕਾਰਾਂ ਦੀ ਬਣ ਰਹੀ ਹੈ ਇਹਦੇ 'ਚ। ਅੱਛਾ, ਇੱਕ ਸਵਾਲ ਇਹ ਹੈ ਕਿ ਜਦੋਂ ਕਿਸੇ ਚੀਜ਼ ਦੀ ਬਹੁਤਾਤ ਹੁੰਦੀ ਹੈ, ਜਿਵੇਂ ਕੋਈ ਮਾਰਕੀਟ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਮਿਲਦੀ ਹੈ ਜਾਂ ਉਹਦੀ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ ਤਾਂ ਉਹਦੀ ਕੀਮਤਾਂ ਘੱਟ ਜਾਂਦੀਆਂ, ਪੰਜਾਬ ਸਰਕਾਰ ਕਹਿੰਦੀ ਹੈ ਕਿ ਬਿਜਲੀ ਸਰਪਲਸ ਹੈ, ਲੋੜ ਤੋਂ ਵੱਧ ਹੈ ਬਿਜਲੀ ਪੰਜਾਬ ਦੇ ਵਿੱਚ, ਇਹ ਕਹਿਣਾ ਪੰਜਾਬ ਇਹ ਵੀ ਇਹ ਸਰਕਾਰ ਕਾਂਗਰਸ ਵੀ ਕਹਿ ਰਹੀ ਹੈ, ਅਕਾਲੀ ਭਾਜਪਾ ਵੀ ਕਹਿੰਦੀ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਜੇ ਪ੍ਰੋਡਕਸ਼ਨ ਵੱਧ ਹੋਈ ਹੈ ਬਿਜਲੀ ਦੀ ਫਿਰ ਕੀਮਤ ਵੀ ਤਾਂ ਘੱਟ ਹੋਣੀ ਚਾਹੀਦੀ? ਬਿਲਕੁਲ ਜੀ, ਪ੍ਰੋਡਕਸ਼ਨ ਜ਼ਿਆਦਾ ਫਿਰ ਉਹੀ ਤਾਂ ਕਹਿੰਦੇ ਦੂਜੀ ਸਟੇਟ ਨੂੰ ਅਸੀਂ ਵੇਚ ਰਹੇ ਹਾਂ, ਬਟ ਆਪਣੀ ਸਟੇਟ 'ਚ ਨਹੀਂ, ਜੇ ਸਸਤੀ ਹੈਗੀ ਤਾਂ ਫਿਰ ਫਾਇਦਾ ਕੀ ਆ ਦੂਜੀ ਸਟੇਟ ਨੂੰ ਵੇਚਣ ਦਾ? ਆਪਣੀ ਸਟੇਟ ਸਸਤੀ ਕਰੋ, ਆਪਣੀ ਕੋਈ ਜਨਤਾ ਨੂੰ ਸਹੂਲਤ ਮਿਲੇ ਉਹਦੇ ਨਾਲ ਸਸਤੀ ਨਾਲ ਫਾਇਦਾ ਹੋਵੇ ਕੋਈ, ਫਿਰ ਇਹ ਤਾਂ ਆਪਣਾ ਫਾਇਦਾ ਵਾ ਇਹਦੇ ਵਿੱਚ, ਜੇ ਆਪਾਂ ਮਹਿੰਗੀ ਮਿਲ ਰਹੀ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ ਆਪਣੀ ਸਰਕਾਰ ਤੋਂ, ਫਿਰ ਤਾਂ ਜਿਹੜੀ ਦਿੱਲੀ ਕਹਿ ਰਹੇ ਕਿ 1-2 ਰੁਪਏ ਯੂਨਿਟ, ਫਿਰ ਤਾਂ ਬੈਟਰ ਹੈ ਸਰਕਾਰ ਚਾਹੇ ਆਮ ਆਦਮੀ ਪਾਰਟੀ ਜਿਹੜੀ ਮਰਜ਼ੀ ਸਰਕਾਰ ਆ, ਆਪਾਂ ਉਹਨੂੰ ਹੀ ਪ੍ਰੈਫਰ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਜਸਦੇਵ ਸਿੰਘ। ਅੱਛਾ ਜਸਦੇਵ, ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੂਜੀਆਂ ਜਿਹੜੇ ਸੂਬੇ ਨੇ ਪੰਜਾਬ ਦੇ ਗਵਾਂਢੀ ਸੂਬੇ ਨੇ ਉਹਦੇ ਨਾਲੋਂ ਜ਼ਿਆਦਾ ਨੇ, ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਲੋਕਾਂ ਨੂੰ ਇਸ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁੰਦਾ ਹੈ, ਕਾਰਨ ਕੀ ਨੇ ਇਸ ਦੇ? ਸਰ, ਪਹਿਲਾਂ ਤਾਂ ਮੈਂ ਚਾਹੁੰਦਾ ਵੀ ਜਦੋਂ ਆਪਣੇ ਸਰਪਲਸ ਆ, ਆਪਣਾ ਸਰਪਲਸ ਆ, ਕਿੱਥੇ ਆਪਣੇ ਸਰਕਾਰਾਂ ਗੱਲਾਂ ਕਰ ਰਹੀਆਂ ਵੀ ਅਸੀਂ ਪਾਕਿਸਤਾਨ ਨੂੰ ਬਿਜਲੀ ਵੇਚ ਦਾਂਗੇ, ਅਸੀਂ ਦੂਜੇ ਸੂਬਿਆਂ ਨੂੰ ਭੇਜ ਦਾਂਗੇ, ਪਰ ਆਪਣੇ ਰਾਜ ਦੇ ਵਿੱਚ ਉਹਨਾਂ ਨੂੰ, ਪੰਜਾਬ ਦੇ ਵਿੱਚ ਉਹਨਾਂ ਨੂੰ ਆਪਣੇ ਆਲੇ ਦੁਆਲੇ ਦੇ ਜਿਹੜੇ ਰਾਜ ਆ ਉਹਨਾਂ ਨਾਲੋਂ ਕਿੰਨੀ ਵੱਧ ਜ਼ਿਆਦਾ ਦਰ ਲਈ ਜਾ ਰਹੀ ਆ, ਅਤੇ ਉਹ ਹੁਣ ਮੈਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਵੀ ਇਹ ਕੀ ਹੋ ਰਿਹਾ। ਆਮ ਨਾਗਰਿਕ ਨੂੰ ਕਿਸੇ ਨੂੰ ਨਹੀਂ ਪਤਾ, ਇਹ ਸਿਰਫ ਸਰਕਾਰਾਂ ਦੀਆਂ ਗੱਲਾਂ। ਬਿਜਲੀ ਦੀ ਕੀਮਤ ਦੇ ਵਿੱਚ ਵਾਧੇ ਦੇ ਨਾਲ ਆਮ ਲੋਕਾਂ ਦੀ ਜੇਬ ਦੇ ਉੱਤੇ ਵੀ ਭਾਰ ਪੈ ਰਿਹਾ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਬਿਜਲੀ ਦੇ ਜਦੋਂ ਬਿੱਲ ਆਉਂਦੇ ਨੇ? ਬਹੁਤ ਆ ਜੀ, ਜਦੋਂ ਹੁਣ ਕੰਪੈਰੇਟਿਵ ਕਰਦੇ ਹਾਂ, ਹੁਣ ਮਤਲਬ ਦਿੱਲੀ ਦਾ ਰੇਟ ਕੰਪੈਰੇਟਿਵ ਕਰਦੇ ਹਾਂ ਜਾਂ ਹੋਰ ਸਟੇਟਾਂ ਦਾ ਰੇਟ ਕੰਪੈਰੇਟਿਵ ਕਰਦੇ ਹਾਂ, ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਬਜਟ ਸਾਰਾ ਬਜਟ ਹੀ ਹਿੱਲ ਜਾਂਦਾ।
ਹਾਂਜੀ ਸਰ, ਕੋਈ ਇਹਨਾਂ ਨੂੰ ਆਪਣੀ ਕਮੇਟੀ ਵਗੈਰਾ ਕੋਈ ਬਣਾਉਣੀ ਚਾਹੀਦੀ ਹੈ। ਸਰਕਾਰਾਂ ਨੂੰ ਇਹਨਾਂ ਦੀ ਜ਼ਿੰਮੇਵਾਰੀ ਆ ਆਪਣੇ ਨਾਗਰਿਕ ਨੂੰ ਆਪਣੇ ਕਰਨ, ਕੋਈ ਆਪਣੇ ਕਮੇਟੀ ਵਗੈਰਾ ਬਣਾਉਣ, ਦੇਖਣ ਵੀ ਕਿੱਥੇ ਆ ਸਾਡੇ ਪ੍ਰੋਬਲਮ ਆ ਰਹੀ ਆ, ਕੀ ਘਾਟ ਆ, ਕਿਉਂ ਅਸੀਂ ਜਦੋਂ ਸਰਪਲਸ ਆ ਤਾਂ ਸਾਡੇ ਕਿਉਂ ਨਹੀਂ ਘੱਟ ਰਹੇ। ਸਗੋਂ ਦੀ ਸਾਨੂੰ ਤਾਂ ਇਹ ਹੋਣਾ ਚਾਹੀਦਾ ਵੀ ਬਾਕੀ ਸੂਬਿਆਂ ਦੇ ਰੇਟ ਜ਼ਿਆਦਾ ਹੋਣ ਅਤੇ ਸਾਡੇ ਘੱਟ ਹੋਣ, ਜਦੋਂ ਅਸੀਂ ਉਹਨਾਂ ਨੂੰ ਵੇਚ ਰਹੇ ਹਾਂ। ਉਹਨਾਂ ਨੇ ਖਰੀਦ ਕੇ ਲਾਈਟ ਅੱਗੇ ਦੇਣੀ ਆ ਅਤੇ ਆਪਾਂ ਖੁਦ ਪੈਦਾ ਕਰ ਰਹੇ ਹਾਂ ਅਤੇ ਆਪਣੀ ਕਿਉਂ ਜ਼ਿਆਦਾ ਵਾ ਲਾਈਟ ਜੀ। ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਨੌਜਵਾਨ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਅਤੇ ਬਿਜਲੀ ਦੇ ਭਾਅ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਰੋਸ ਜਤਾਇਆ ਗਿਆ ਅਤੇ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਚੱਲਦੇ ਹਾਂ ਅਤੇ ਜਾਣਦੇ ਹਾਂ ਕਿ ਲੋਕ ਇਸ ਮਾਮਲੇ ਪ੍ਰਤੀ ਕੀ ਸੋਚਦੇ ਨੇ। ਸਾਡੇ ਨਾਲ ਯੂਥ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ ਯੂਥ ਨੂੰ ਬਿਜਲੀ ਦੇ ਭਾਅ ਵਧਣ ਦੇ ਨਾਲ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਜਾਂ ਯੂਥ ਇਸ ਮਾਮਲੇ ਪ੍ਰਤੀ ਕੀ ਸੋਚਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਮੇਰਾ ਨਾਮ ਨਵਦੀਪ ਸਿੰਘ। ਅੱਛਾ ਨਵਦੀਪ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਲਗਾਤਾਰ ਵੱਧਦੀਆਂ ਜਾਂਦੀਆਂ। ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕਰ ਦਿੱਤੇ ਜਾਂਦੇ ਨੇ ਕਿ ਬਿਜਲੀ ਫ੍ਰੀ ਕਰ ਦਿੱਤੀ ਜਾਵੇਗੀ, ਬਿਜਲੀ ਦੇ ਰੇਟ ਘੱਟ ਕਰ ਦਿੱਤੇ ਜਾਣਗੇ, ਸਮੇਂ ਸਮੇਂ ਦੀਆਂ ਸਰਕਾਰਾਂ ਕਰਦੀਆਂ ਨੇ, ਆ ਸਾਰੀਆਂ ਪਾਰਟੀਆਂ ਦੇ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਬਿਜਲੀ ਦੇ ਜੋ ਭਾਅ ਸਰਕਾਰ ਦੇ ਵੱਲੋਂ ਨਿਸ਼ਚਿਤ ਕੀਤੇ ਜਾਂਦੇ ਨੇ ਉਹ ਅਸਲ ਮਾਇਨੇ ਦੇ ਵਿੱਚ ਠੀਕ ਹੈ, ਆਮ ਲੋਕਾਂ ਨੂੰ ਇਸੇ ਭਾਅ ਦੇ ਉੱਤੇ ਬਿਜਲੀ ਮਿਲਣੀ ਚਾਹੀਦੀ ਜਾਂ ਫਿਰ ਘੱਟ ਹੋਣੀ ਚਾਹੀਦੀ? ਘੱਟ ਹੋਣੀ ਚਾਹੀਦੀ ਹੈ ਬਿਜਲੀ, ਕਿਉਂਕਿ ਹੁਣ ਜਿੱਦਾਂ ਹੁਣ ਅਸੀਂ ਬਾਹਰ ਪੜ੍ਹਨਾ ਹੁੰਦੇ ਹਾਂ ਅਤੇ ਇੱਥੇ ਵੀ ਜਿਹੜੇ ਪੀ ਜੀ ਪੂਜੀ ਵਾਲੇ ਹੁੰਦੇ ਇਹ ਵੀ ਯੂਨਿਟਾਂ ਵੱਧ ਦੱਸਦੇ ਆ ਸਾਨੂੰ, ਜੇ 7 ਰੁਪਏ ਯੂਨਿਟ ਚੱਲ ਰਹੀ ਅੱਜ ਕੱਲ੍ਹ ਇਹ 7-9 ਰੁਪਏ ਲੈ ਰਹੇ ਆ, ਇਹ ਰੁਪਈਏ ਵੀ ਜ਼ਿਆਦਾ ਤੋਂ ਜ਼ਿਆਦਾ ਖਰਚਾ ਕਰਾ ਰਹੇ ਆ, ਉਹਨਾਂ ਅਸੀਂ ਪੜ੍ਹਨ ਦਾ ਖਰਚਾ ਵੀ ਕਰ ਰਹੇ ਹਾਂ ਅਤੇ ਉਹ ਵੀ ਕਰ ਰਹੇ ਹਾਂ ਅਤੇ ਇਸ ਕਰਕੇ ਬਿਜਲੀ ਦਾ ਸਾਨੂੰ ਖਰਚਾ ਘੱਟ ਹੋਣਾ ਚਾਹੀਦਾ। ਅੱਛਾ, ਤੁਸੀਂ ਬਿਜਲੀ ਦੇ ਬਿੱਲ ਜਦੋਂ ਦਿੰਦੇ ਹੋ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ? ਹਾਲਾਂਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਓਨੀ ਸਾਡੀ ਆਮਦਨੀ ਨਹੀਂ ਜਿੰਨਾ ਜ਼ਿਆਦਾ ਬਿੱਲ ਆ ਜਾਂਦਾ ਹੈ, ਫਿਰ ਮੈਨੇਜ ਕਿੱਦਾਂ ਕਿਵੇਂ ਕਰਦੇ ਹੋ? ਖਰਚਾ ਪਾਣੀ ਆਪਦਾ ਵੀ ਕੱਢਣਾ ਹੁੰਦਾ, ਖਾਣ ਪੀਣ ਦਾ ਵੀ ਕੱਢਣਾ ਹੁੰਦਾ, ਪੜ੍ਹਨ ਦਾ ਵੀ ਕੱਢਣਾ ਹੁੰਦਾ ਜੀ, ਫਿਰ ਉਸ ਹਿਸਾਬ ਦੇ ਬਿਜਲੀ ਦਾ ਵੀ ਉਸ ਹਿਸਾਬ 'ਤੇ ਦੇਖਣਾ ਪੈਂਦਾ ਵੀ ਕੀ ਸਿਸਟਮ ਕਰਨਾ ਕੀ ਨਹੀਂ ਕਰਨਾ, ਇਸ ਕਰਕੇ ਸਾਰਾ ਬੱਚਤ ਬਚਾ ਕਰਕੇ ਸਾਰਾ ਕੁਛ ਫੇਰ ਕਰਨਾ ਪੈਂਦਾ ਜੀ। ਅੱਛਾ, ਇੱਕ ਤਾਂ ਸਰਕਾਰ ਇਹ ਵੀ ਦਾਅਵਾ ਕਰਦੀ ਹੈ ਕਿ ਸਾਡਾ ਜਿਹੜਾ ਪੰਜਾਬ ਉਹ ਬਿਜਲੀ ਸਰਪਲਸ, ਯਾਨੀ ਕਿ ਬਿਜਲੀ ਇੱਥੇ ਲੋੜ ਤੋਂ ਵੱਧ ਹੈ, ਵੱਧ ਪ੍ਰੋਡਕਸ਼ਨ ਹੁੰਦੀ ਹੈ, ਫਿਰ ਰੇਟ ਜ਼ਿਆਦਾ ਕਿਉਂ ਹੁੰਦੇ ਨੇ? ਫਿਰ ਇਹਦੇ ਸੋਲਰ ਵੀ ਲੱਗੇ ਆ, ਇਹਨਾਂ ਦਾ ਫਿਰ ਰੇਟ ਘਟਾਉਣਾ ਵੀ, ਜਿਹੜਾ ਸੋਲਰਾਂ ਦਾ ਫਾਇਦਾ ਵੀ ਹੋਵੇ ਜੇ ਸੋਲਰਾਂ ਨਾਲ ਗਰਮੀ ਹੋ ਰਹੀ ਹੈ। ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਬਿਜਲੀ ਦੀ ਜੋ ਹੈਗੀ ਆ ਪੰਜਾਬ ਦੇ ਵਿੱਚ ਨਾ ਉਹਦੀਆਂ ਕੀਮਤਾਂ ਹੈ ਜਿਹੜੀਆਂ ਉਹ ਵੱਧ ਹੈਗੀਆਂ, ਲੋਕ ਕਹਿ ਰਹੇ ਨੇ, ਪਰ ਬਿਜਲੀ ਜਿਹੜੀ ਪ੍ਰੋਡਕਸ਼ਨ ਆ ਉਹ ਪੰਜਾਬ ਦੇ ਵਿੱਚ ਵੱਧ ਹੈ, ਜੇ ਪ੍ਰੋਡਕਸ਼ਨ ਵੱਧ ਹੈ ਤਾਂ ਫਿਰ ਰੇਟ ਕਿਉਂ ਜ਼ਿਆਦਾ? ਫਿਰ ਰੇਟ ਤਾਂ ਹੋਊਗਾ ਹੀ ਜ਼ਿਆਦਾ ਜੇ ਪ੍ਰੋਡਕਸ਼ਨ ਵੱਧ, ਇਸ ਕਰਕੇ ਵੀ ਕਈ ਘਰਦਿਆਂ ਨੂੰ ਵੀ ਸੋਚਣਾ ਚਾਹੀਦਾ ਜਿਨ੍ਹਾਂ ਨੇ ਵੀ ਜ਼ਿਆਦਾ ਕੁਝ ਸਿਸਟਮ ਹੁੰਦਾ ਉਹ ਸੋਲਰ ਵਗੈਰਾ ਲਗਾਉਣ, ਆਪਦੀ ਇਲੈਕਟ੍ਰੀਸਿਟੀ ਪ੍ਰੋਡਿਊਸ ਕਰਨ, ਉਹਦੇ ਨਾਲ ਵੀ ਫਾਇਦਾ ਹੋਊਗਾ ਜੀ। ਜੀ ਬਹੁਤ ਬਹੁਤ ਧੰਨਵਾਦ। ਸੋ ਕੁਝ ਹੋਰ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਜਾਣਦੇ ਹਾਂ ਕਿ ਉਹ ਇਸ ਮਾਮਲੇ ਪ੍ਰਤੀ ਕੀ ਸੋਚਦੇ ਨੇ। ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਬੋਲਦਾ ਦੇ ਵਿੱਚ, ਅਤੇ ਕੁਝ ਹੋਰ ਲੋਕ ਮੌਜੂਦ ਨੇ, ਜਾਣਦੇ ਹਾਂ ਕਿ ਬਿਜਲੀ ਦੀਆਂ ਵਧੀਆਂ ਹੋਈਆਂ ਕੀਮਤਾਂ ਇਹਨਾਂ ਨੂੰ ਕਿੰਨਾ ਕੁ ਪਰੇਸ਼ਾਨ ਕਰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਕੁਲਵਿੰਦਰ ਸਿੰਘ। ਅੱਛਾ ਕੁਲਵਿੰਦਰ, ਲਗਾਤਾਰ ਪੰਜਾਬ ਦੇ ਵਿੱਚ ਬਿਜਲੀ ਦੀ ਕੀਮਤ ਵੱਧ ਰਹੀ ਹੈ, ਅਕਾਲੀ ਭਾਜਪਾ ਸਰਕਾਰ ਸਮੇਂ ਵੀ ਬਿਜਲੀ ਦੀਆਂ ਕੀਮਤਾਂ ਵੱਧ ਰਹੀਆਂ ਅਤੇ ਕਾਂਗਰਸ ਨੇ ਵੀ ਵਧਾ ਦਿੱਤੀਆਂ, ਹਾਲਾਂਕਿ ਜਦੋਂ ਚੋਣ ਮੈਨੀਫੈਸਟੋ ਜਾਂ ਇਹਨਾਂ ਦੇ ਵਾਅਦੇ ਦੇਖੇ ਜਾਂਦੇ ਨੇ ਸਰਕਾਰਾਂ ਦੇ, ਉਦੋਂ ਕਿਹਾ ਜਾਂਦਾ ਕਿ ਬਿਜਲੀ ਸਸਤੀ ਦਿੱਤੀ ਜਾਵੇਗੀ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਗੁਆਂਢੀ ਸੂਬੇ ਨੇ ਪੰਜਾਬ ਦੇ ਉਹਨਾਂ ਦੇ ਵਿੱਚ ਤਾਂ ਬਿਜਲੀ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਘੱਟ ਨੇ, ਹਾਲਾਂਕਿ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਗੁਆਂਢੀ ਸੂਬਿਆਂ ਦੇ ਮੁਕਾਬਲੇ ਦੁੱਗਣੀਆਂ ਤੱਕ ਪੁੱਜੀਆਂ ਹੋਈਆਂ ਨੇ, ਕਾਰਨ ਕੀ ਨੇ? ਕਾਰਨ ਤਾਂ ਜੀ ਇਹੀ ਆਪਣੀ ਸਰਕਾਰ ਦਾ ਜੀ ਕਾਰਨ ਹੈ ਜੀ, ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ ਜਦੋਂ ਮਤਲਬ ਵੀ ਅਸੀਂ ਬਿਜਲੀ ਸਸਤੀ ਕਰਾਂਗੇ, ਕਾਲ ਜਮ੍ਹਾਂ ਘੱਟ ਦੇਵਾਂਗੇ, ਇਹ ਹੁੰਦਾ ਨਹੀਂ, ਪਰ ਉਹਨਾਂ ਦੀਆਂ ਗੱਲਾਂ ਹੀ ਹੁੰਦੀਆਂ ਬਸ। ਅੱਛਾ, ਜਦੋਂ 2 ਮਹੀਨੇ ਬਾਅਦ ਬਿਜਲੀ ਦੇ ਬਿੱਲ ਆਉਂਦੇ ਨੇ ਘਰਾਂ ਦੇ ਵਿੱਚ ਤਾਂ ਜੇਬ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਇਹਦਾ? ਬਹੁਤ ਜ਼ਿਆਦਾ ਜੀ, ਗਰੀਬ ਬੰਦੇ ਨੂੰ ਤਾਂ ਬਹੁਤ ਜ਼ਿਆਦਾ ਜੀ। ਫਿਰ ਕਿਵੇਂ ਮੈਨੇਜ ਕਰਦੇ ਆ? ਬਸ ਤੁਹਾਨੂੰ ਪਤਾ ਜੀ, ਅੱਜ ਕੱਲ੍ਹ ਮਹਿੰਗਾਈ ਇੰਨੀ ਹੋਈ ਵੀ ਹੈ ਜੀ, ਬਹੁਤ ਮੁਸ਼ਕਿਲ ਹੈ ਜੀ। ਅੱਛਾ, ਕੀ ਮੰਗ ਕਰਦੇ ਹੋ ਕਿ ਬਿਜਲੀ ਦੀਆਂ ਕੀਮਤਾਂ ਜਿਹੜੀਆਂ ਉਹ ਘਟਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਆਧਾਰ ਦੇ ਉੱਤੇ ਜਿਹੜੀ ਬਿਜਲੀ ਸਰਕਾਰ ਨੂੰ ਦੇਣੀ ਚਾਹੀਦੀ ਹੈ? ਚਲੋ ਗਰੀਬਾਂ ਨੂੰ ਤਾਂ ਜੀ ਤਕਰੀਬਨ ਤਕਰੀਬਨ ਬਿਜਲੀ ਮਾਫ਼ੀ ਕਰਨੀ ਚਾਹੀਦੀ ਹੈ ਜਿਹੜੇ ਗਰੀਬ ਵਾਲੇ ਲੋਕ ਆ ਜੀ। ਫਿਰ ਜਿਹੜੇ ਦੂਜੇ ਲੋਕ ਹੋਣਗੇ ਜਾਂ ਹੋਰ ਵਰਗ ਦੇ, ਉਹ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਜਿਹੜੀ ਮਾਫ਼ ਕਰੀ ਹੋਈ ਬਿਜਲੀ ਆ ਉਹ ਕੀਮਤਾਂ ਦੇ ਜਿਹੜੇ ਆ ਉਹ ਕੀਮਤਾਂ ਸ਼ਿਫਟ ਹੋ ਕੇ ਦੂਜੇ ਲੋਕਾਂ ਤੱਕ ਪਹੁੰਚਣਗੇ, ਉਹਨਾਂ ਦੇ ਰੇਟ ਵੱਧ ਜਾਣਗੇ ਫਿਰ? ਨਹੀਂ ਨਹੀਂ ਜੀ, ਇਹ ਤਾਂ ਜੀ ਚਲੋ ਸਰਕਾਰ 'ਤੇ ਡਿਪੈਂਡ ਹੁੰਦਾ ਜੀ, ਬਾਕੀ ਕਰਨਾ ਤਾਂ ਉਹਨਾਂ ਦੇ ਹੱਥ ਆ ਜੀ, ਅਸੀਂ ਤਾਂ ਕਰੇ ਕਹਿ ਸਕਦੇ ਜੀ ਬਸ ਜੀ। ਜੀ ਬਹੁਤ ਬਹੁਤ ਧੰਨਵਾਦ। ਅੱਛਾ, ਤੁਹਾਡਾ ਕੀ ਨਾਮ? ਬਲਵਿੰਦਰ ਸਿੰਘ ਜੀ। ਅੱਛਾ ਬਲਵਿੰਦਰ, ਇਹ ਵੀ ਕਿਹਾ ਜਾਂਦਾ ਕਿ ਪੰਜਾਬ ਬਿਜਲੀ ਸਰਪਲਸ ਸੂਬਾ ਹੈ ਅਤੇ ਜਿਹੜੇ ਦੂਜੇ ਸੂਬੇ ਨੇ ਉਹਨਾਂ ਨੂੰ ਅਸੀਂ ਬਿਜਲੀ ਵੇਚਾਂਗੇ, ਪਾਕਿਸਤਾਨ ਤੱਕ ਬਿਜਲੀ ਵੇਚ
ਤਾਂ ਕੀਮਤਾਂ ਵੀ ਤਾਂ ਫਿਰ ਘੱਟ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜੀ ਚੀਜ਼ ਦੀ ਪ੍ਰੋਡਕਸ਼ਨ ਘੱਟ ਜੇ ਵੱਧ ਜਾਂਦੀ ਹੈ ਉਹਦੀ ਕੀਮਤ ਘੱਟ ਜਾਂਦੀ ਹੈ, ਫਿਰ ਬਿਜਲੀ ਦੀ ਕੀਮਤ ਜ਼ਿਆਦਾ ਪੰਜਾਬ ਦੇ ਵਿੱਚ। ਹਾਂਜੀ ਹਾਂ, ਬਿਜਲੀ ਦੀ ਕੀਮਤ ਹੁਣ ਘੱਟਣੀ ਵੀ ਚਾਹੀਦੀ ਹੈ, ਜਿੱਦਾਂ ਹੁਣ ਗਰੀਬ ਲੋਕ ਨੇ ਇੱਦਾਂ ਬਿੱਲ ਵੀ ਨਹੀਂ ਇੰਨਾ ਪੇ ਕਰ ਸਕਦੇ ਹੈਗੇ, ਕਿਉਂਕਿ ਸਾਰੀ ਦਿਹਾੜੀ ਲੋਕ ਇੱਥੋਂ ਦਿਹਾੜੀਆਂ ਵੀ ਕਰਦੇ ਰਹਿੰਦੇ ਨੇ ਅਤੇ ਸ਼ਾਮ ਨੂੰ ਫਿਰ ਜਦੋਂ ਘਰ ਜਾਂਦੇ ਨੇ ਮਹੀਨੇ ਬਾਅਦ 'ਚੋਂ ਬਿੱਲ ਆ ਜਾਂਦਾ ਅਤੇ ਬਿੱਲ ਆਉਣ ਤੋਂ ਬਾਅਦ ਉਹਨਾਂ ਦੀ ਪੇਮੈਂਟ ਸਾਰੀ ਉੱਧਰ ਹੀ ਚਲੀ ਜਾਂਦੀ ਹੈ ਬਿਜਲੀ ਦੇ ਬਿੱਲ ਦੇ ਵਿੱਚ। ਸੋ ਰਿਕੁਐਸਟ ਆ ਸਰਕਾਰ ਨੂੰ ਵੀ ਗਰੀਬਾਂ ਦਾ ਬਿੱਲ ਤਾਂ ਹੁਣ ਮਾਫ਼ ਹੋਣਾ ਚਾਹੀਦਾ ਨਾ। ਹਾਂਜੀ ਹਾਂ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਦੇਖਣੀ ਪੈਂਦੀ ਹੈ ਜਦੋਂ ਬਿਜਲੀ ਦੇ ਬਿੱਲ ਭਰਨੇ ਹੁੰਦੇ ਨੇ? ਵੱਡੀ ਗਿਣਤੀ ਦੇ ਵਿੱਚ ਬਿੱਲ ਤਾਂ ਆਉਂਦੇ ਹੋਣਗੇ, ਅਤੇ ਫਿਰ ਜਦੋਂ ਭਰਨੇ ਪੈਂਦੇ ਨੇ ਤਾਂ ਉਦੋਂ ਕਿੰਨੀ ਪਰੇਸ਼ਾਨੀ ਹੁੰਦੀ? ਪਰੇਸ਼ਾਨੀ ਤਾਂ ਸਰ ਜੀ ਬਹੁਤ ਆਉਂਦੀ ਆ, ਹੁਣ ਸਾਡੇ ਬਾਰੇ ਗਰੀਬ ਲੋਕ ਕਈ ਵਾਰੀ ਇੱਧਰ ਉੱਧਰੋਂ ਲੋਨ ਲਾਉਣ ਵੀ ਲਿੱਤਾ ਵਾ ਹੁੰਦਾ ਹੈ ਨਾ, ਅਤੇ ਲੋਨ ਦੀਆਂ ਵੀ ਕਿਸ਼ਤਾਂ ਕਲੀਅਰ ਕਰਨੀਆਂ ਆਉਂਦੀਆਂ ਨੇ ਅਤੇ ਵਿੱਚੋਂ ਬਿਜਲੀ ਦੇ ਬਿੱਲ ਆ ਜਾਂਦੇ ਨੇ, ਤਾਂ ਗਰੀਬ ਬੰਦਾ ਤਾਂ ਹੁਣ ਮਰੇ ਨਾ ਹੋਰ ਕੀ ਕਰੇ ਜੀ, ਫਿਰ ਤਾਂ ਬਹੁਤ ਔਖਾ ਜਾਣੀ ਕਿ ਸਾਨੂੰ ਕਰਨਾ ਪੈਂਦਾ ਵੀ ਹੁਣ। ਮੈਂ ਪੰਜਾਬ ਸਰਕਾਰ ਨੇ ਇਹ ਵੀ ਕਿਹਾ, ਦਾਅਵਾ ਕੀਤਾ ਹੋਇਆ ਕਿ SC BC ਜਿਹੜੇ ਵਰਗ ਨੇ ਉਹਨਾਂ ਨੂੰ ਬਿਜਲੀ ਮੁਫ਼ਤ ਦਿੱਤੀ ਜਾਂਦੀ ਹੈ, ਅਤੇ ਜੇਕਰ ਇੱਕ ਵਰਗ ਨੂੰ ਮੁਫ਼ਤ ਦਿੱਤੀ ਜਾਂਦੀ ਹੈ ਤਾਂ ਬਾਕੀ ਦੇ ਜਿਹੜੇ ਹੁੰਦੇ ਨੇ ਵਰਗ ਉਹਨਾਂ ਦੇ ਉੱਤੇ ਬੋਝ ਪੈ ਜਾਂਦਾ ਹੈ, ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਸਰ ਜੀ? ਚਲੋ ਉਹਦਾ ਗੱਲ ਇੱਦਾਂ, ਹੁਣ ਸਰਕਾਰ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ, ਹੁਣ ਜਿੱਦਾਂ SC ਕੋਟੇ ਹੋ ਗਏ, BC ਹੋ ਗਏ, ਹੁਣ ਕਈਆਂ ਦੀ ਮਾਫ਼ ਕੀਤੀ ਹੋਈ ਆ, ਕਈਆਂ ਦੀ ਨਹੀਂ ਵੀ ਕੀਤੀ ਹੋਈ ਹੈਗੀ, ਹੁਣ ਜਿੱਦਾਂ ਵੱਡੇ ਲੋਕ ਨੇ ਉਹਨਾਂ ਦੇ ਵੀ ਕੀਤੀਆਂ ਹੋਈਆਂ ਨੇ, ਪਰ ਸਾਡੇ ਬਾਰੇ ਗਰੀਬਾਂ ਦੀ ਕਰਦੇ ਨਹੀਂ ਹੈਗੇ ਉਹ। ਹਾਂਜੀ ਹਾਂ, ਉਹਨਾਂ ਨੂੰ ਵੀ ਰਿਕੁਐਸਟ ਆ ਵੀ ਸਾਡੀ ਵੀ ਬਿਜਲੀ ਮਾਫ਼ ਕਰਨੀ ਚਾਹੀਦੀ ਹੈ ਉਹਨਾਂ ਨੂੰ। ਸੋ ਕੁਝ ਹੋਰ ਲੋਕ ਮੌਜੂਦ ਨੇ, ਜਾਣਦੇ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਬਿਜਲੀ ਦੀਆਂ ਵੱਧ ਰਹੀਆਂ ਕੀਮਤਾਂ ਲੋਕਾਂ ਨੂੰ ਕਿੰਨਾ ਕੁ ਪਰੇਸ਼ਾਨ ਕਰ ਰਹੀਆਂ ਨੇ, ਅਤੇ ਲੋਕ ਇਹਨਾਂ ਕੀਮਤਾਂ ਨੂੰ ਲੈ ਕੇ ਕੀ ਸੋਚਦੇ ਨੇ ਅਤੇ ਸਰਕਾਰਾਂ ਤੱਕ ਕੀ ਮੰਗ ਰੱਖਦੇ ਨੇ? ਹਾਲਾਂਕਿ ਲਗਾਤਾਰ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਕੁਝ ਕਿਸਾਨ ਪਰਿਵਾਰਾਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤੇ ਜਾਂਦੇ ਨੇ, ਹਰ ਵਰਗ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਨੂੰ ਲੈ ਕੇ ਪਰੇਸ਼ਾਨ ਹੈ, ਅਤੇ ਹੁਣ ਦੇਖਦੇ ਹਾਂ ਕਿ ਲੋਕਾਂ ਦਾ ਇਸ ਪ੍ਰਤੀ ਕੀ ਰੁਝਾਨ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਗੁਲਸ਼ਨ ਬਾਵਾ। ਅੱਛਾ ਬਾਵਾ ਜੀ, ਲਗਾਤਾਰ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਵੱਧ ਰਹੀਆਂ ਨੇ, ਸਰਕਾਰਾਂ ਦਾਅਵੇ ਕਰਦੀਆਂ ਨੇ ਘੱਟ ਕਰਾਂਗੇ, ਘੱਟ ਹੁੰਦੀਆਂ ਨੇ, ਲਗਾਤਾਰ ਜਦੋਂ ਬਿੱਲ ਆਉਂਦੇ ਨੇ 2 ਮਹੀਨੇ ਬਾਅਦ ਬਿੱਲ ਆਉਂਦੇ ਨੇ ਤਾਂ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਂਦਾ, ਤੁਹਾਡੀ ਜੇਬ ਦੇ ਉੱਤੇ ਜਦੋਂ ਬਿੱਲ ਆਉਂਦਾ ਕਿੰਨਾ ਕੁ ਅਸਰ ਪੈਂਦਾ? ਭਾਜੀ ਅਸੀਂ ਤਾਂ ਮਜ਼ਦੂਰ ਬੰਦੇ ਹਾਂ, ਹੁਣ ਬਿੱਲ ਦੇਖੋ ਕਿੰਨੇ ਬਿੱਲ ਆ ਰਹੇ ਆ, ਹੁਣ ਬੰਦਾ ਕੀ ਕਰੇ, ਸਾਰੀ ਸਾਰੀ ਰਾਤ ਲਾਈਟ ਵੀ ਨਹੀਂ ਆਉਂਦੀ, ਬਿੱਲ ਵੀ ਇੰਨੇ ਇੰਨੇ ਦੇ ਰਹੇ ਹੈਗੇ। ਅੱਛਾ, ਬਿਜਲੀ ਵੀ ਜਿਹੜੇ ਬਿਜਲੀ ਦੇ ਕੱਟ ਵੀ ਲੱਗਦੇ? ਕੱਟ ਲੱਗਦੇ ਆ ਭਾਜੀ, ਹੋਰ ਕੋਈ ਦਿੱਕਤ ਨਹੀਂ, ਰਾਤੀ ਬੰਦੇ ਸਾਰਾ ਦਿਨ ਕੰਮ ਕਰਨਾ ਅਤੇ ਰਾਤੀ ਕੀ ਕਰੇਗਾ, ਬੰਦਿਆਂ ਨੂੰ ਸੋਣਾ, ਰੈਸਟ ਆਰਾਮ ਨਹੀਂ ਮਿਲੇਗਾ, ਬੱਚੇ ਛੋਟੇ ਛੋਟੇ ਹੈਗੇ, ਕੀ ਕੀਤਾ ਜਾ ਸਕਦਾ? ਅੱਛਾ, ਦੂਜੀ ਗੱਲ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਸਰਪਲਸ ਹੈ, ਵੱਧ ਹੈ ਬਿਜਲੀ ਪ੍ਰੋਡਕਸ਼ਨ ਵੱਧ ਹੁੰਦੀ ਹੈ, ਤਾਂ ਰੇਟ ਜਿਹੜੇ ਆ ਉਹ ਜ਼ਿਆਦਾ ਹੈਗੇ ਨੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਰੇਟਾਂ ਦੇ ਵਿੱਚ ਬਿਜਲੀ ਦੇ ਭਾਅ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਉਹ ਘੱਟ ਕਰਨਾ ਚਾਹੀਦਾ? ਹਾਲਾਂਕਿ ਪਿਛਲੇ ਮਹੀਨੇ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਹੈ, ਉਹਦਾ ਅਸਰ ਕਿੰਨਾ ਕੁ ਪਿਆ ਤੁਹਾਡੇ ਦੇ? ਭਾਜੀ ਉਹ ਤਾਂ ਬਹੁਤ ਅਸਰ ਪੈਗਾ ਹੀ ਪਏਗਾ, ਮਜ਼ਦੂਰ ਆਦਮੀ ਨੂੰ ਤਾਂ ਅਸਰ ਪੈਗਾ ਹੀ ਪਏਗਾ, ਵੱਡੇ ਆਦਮੀ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਛੋਟੇ ਬੰਦੇ ਨੂੰ ਤਾਂ ਫਰਕ ਪਏਗਾ ਹੀ ਪਏਗਾ, ਉਹ ਤਾਂ ਤੁਸੀਂ ਵੀ ਜਾਣਦੇ ਹੈਗੇ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ? ਗੁਰਵਿੰਦਰ ਸਿੰਘ। ਅੱਛਾ ਗੁਰਵਿੰਦਰ, ਬਿਜਲੀ ਦੀਆਂ ਕੀਮਤਾਂ, ਬਿਜਲੀ ਦੇ ਰੇਟ ਵਧੇ ਹੋਏ ਨੇ, ਲੋਕਾਂ ਨੂੰ ਬਿਜਲੀ ਦੇ ਝਟਕੇ ਲੱਗ ਰਹੇ ਨੇ ਜਦੋਂ ਬਿੱਲ ਆਉਂਦੇ ਨੇ, ਤੁਹਾਨੂੰ ਕਿੰਨਾ ਕੁ ਲੱਗਦਾ? ਬਹੁਤ ਤਕੜਾ ਲੱਗਦਾ ਜੀ ਭਾਜੀ, ਆਪਣਾ 1700 ਯੂਨਿਟ ਆਈ ਹੈ 2 ਮਹੀਨੇ ਦੀ, 10,000 ਪਲੱਸ ਬਿੱਲ ਆਇਆ ਹੁਣ ਤੁਸੀਂ। ਫਿਰ 10,000 ਪਲੱਸ ਬਿੱਲ ਆਇਆ ਹੈਗਾ, ਅਤੇ ਦਿੱਕਤ ਕਿੰਨੀ ਕੁ ਆਈ ਜਦੋਂ ਭਰੇ? ਫਿਰ ਹਾਲੇ ਤਾਂ ਭਰੇ ਹੀ ਨਹੀਂ ਹੈਗੇ, ਕੰਪਲੇਂਟ ਪਾਈ ਹੋਈ ਆ ਵੀ ਜੇ ਸ਼ਾਇਦ ਕੁਛ ਲੈਸ ਹੋਈ ਜਾਵੇ। ਅੱਛਾ, ਰਿਆਇਤ ਮਿਲਦੀ ਪੰਜਾਬ ਸਰਕਾਰ ਵੱਲੋਂ ਕੋਈ? ਦੇਖਦੇ ਹਾਂ, ਹੁਣ ਕੰਪਲੇਂਟ ਤਾਂ ਪਾਈ ਹੋਈ ਆ, ਉਹਨਾਂ ਨੇ ਲਿਖੀ ਆ ਕੰਪਲੇਂਟ, ਦੇਖਦੇ ਹਾਂ ਹੁਣ ਕੀ ਬਣਦਾ। ਅੱਛਾ, ਇਹ ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਜਿੰਨੇ ਵੀ ਗਵਾਂਢੀ ਸੂਬੇ ਹੈਗੇ ਨੇ, ਜਿਹੜੇ ਨਾਲ ਲੱਗਦੇ ਸੂਬੇ ਹੈਗੇ ਨੇ, ਉਹਨਾਂ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਆਮ ਨਾਲੋਂ ਪੰਜਾਬ ਦੇ ਨਾਲੋਂ ਘੱਟ ਹੈਗੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਜਿਹੜੀ ਹੈ ਉਹ ਕਮੀ ਕਰਨੀ ਚਾਹੀਦੀ ਹੈ? ਬਿਲਕੁਲ ਕਰਨੀ ਚਾਹੀਦੀ ਭਾਅ ਜੀ, ਇਹਦੇ ਨਾਲ ਹੁਣ ਆਮ ਜਨਤਾ ਤਾਂ ਪਰੇਸ਼ਾਨ ਹੀ ਹੋ ਰਹੀ ਹੈ, ਅਮੀਰ ਬੰਦਾ ਤਾਂ ਭਰ ਦਿਓ, ਗਰੀਬ ਬੰਦੇ ਨੇ ਕਿੱਥੋਂ ਇੰਨੇ ਇੰਨੇ ਬਿੱਲ ਭਰਨੇ, 10,000 ਰੁਪਏ ਜੀ, ਬਿਲਕੁਲ ਇਹਦੇ ਨਾਲ ਪਰੇਸ਼ਾਨੀ ਤਾਂ ਹੈ ਹੀ ਹੈ ਜੀ। ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ ਕਿ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਕਿੰਨਾ ਕੁ ਘਾਟਾ ਕਰਨਾ ਚਾਹੀਦਾ ਜਾਂ ਕਿਸ ਤਰ੍ਹਾਂ ਬਿਜਲੀ ਦੀ ਨੀਤੀ ਬਣਾਉਣੀ ਚਾਹੀਦੀ ਹੈ? ਜਿੱਦਾਂ ਹੋਰ ਇਲਾਕਿਆਂ 'ਚ ਹੈ, ਜਿੱਦਾਂ ਹਰਿਆਣੇ 'ਚ ਹੈ, ਦਿੱਲੀ 'ਚ ਹੈ, ਬਿਜਲੀ ਸਸਤੀ ਹੈ, ਉਹ ਰੇਟਾਂ ਨਾਲ ਬਿਜਲੀ ਮਤਲਬ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਇੱਕ ਲੱਗੇ ਆ ਵੀ ਜਿਹੜਾ ਇੱਥੇ ਆਪਣੇ ਸਭ ਨਾਲੋਂ ਵੱਧ ਰੇਟ ਇੱਥੇ ਹੈ ਪੰਜਾਬ ਦੇ ਵਿੱਚ, ਹੋਰ ਸਾਰੀਆਂ ਸਟੇਟਾਂ ਵਿੱਚ ਘੱਟ ਤੋਂ ਘੱਟ ਬਿਜਲੀ ਦੇ ਬਿੱਲ ਆਉਂਦੇ ਆ। ਅੱਛਾ, ਦੂਜਾ ਸਵਾਲ ਇਹ ਹੈ ਕਿ ਜਿਵੇਂ ਬਿਜਲੀ ਬਣਾਉਣ ਦੇ ਲਈ ਪੰਜਾਬ ਦੇ ਕੋਲ ਹਾਲਾਂਕਿ ਸਾਧਨ ਜ਼ਰੂਰੀ ਨੇ, ਸਾਧਨ ਬਿਹਤਰ ਨੇ, ਦੂਜੀਆਂ ਜਿਹੜੀਆਂ ਦੂਜੇ ਸੂਬੇ ਨੇ, ਦੂਜੀ ਸਟੇਟਸ ਨੇ, ਤੁਹਾਨੂੰ ਕੀ ਲੱਗਦਾ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ? ਤਲਵਿੰਦਰ ਜੀ। ਅੱਛਾ ਤਲਵਿੰਦਰ, ਬਿਜਲੀ ਦੀਆਂ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ, ਜਦੋਂ ਬਿੱਲ ਆਉਂਦੇ ਨੇ ਤਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਿਜਲੀ ਦੂਜੀਆਂ ਸਟੇਟ ਦੇ ਨਾਲੋਂ ਵੱਧ ਹੈ ਅਤੇ ਘੱਟ ਹੋਣੀ ਚਾਹੀਦੀ ਹੈ? ਪੰਜਾਬ 'ਚ ਤਾਂ ਬਿਜਲੀ ਆਪ ਬਣਾਉਂਦੇ ਨੇ, ਆਪ ਬਣਾਉਣ ਦੇ ਬਾਵਜੂਦ ਵੀ ਇੰਨੇ ਰੇਟ ਨੇ ਇੱਥੇ, ਮਹਿੰਗੀਆਂ ਨੇ ਬਿਜਲੀਆਂ, ਜਦਕਿ ਦਿੱਲੀ ਸੈਂਟਰ ਸਰਕਾਰ ਵਿੱਚ ਬਿਜਲੀ ਮੁੱਲ ਖਰੀਦੀ ਜਾ ਰਹੀ ਹੈ ਅਤੇ ਜਿਹੜੇ ਬਿਜਲੀ ਦੇ ਰੇਟ ਨੇ ਉੱਥੇ ਆਪਣੇ ਪੰਜਾਬ ਨਾਲੋਂ ਕਾਫੀ ਘੱਟ ਨੇ। ਇੱਥੇ ਆਪਣੀ ਬਿਜਲੀ ਬਣਨ ਦੇ ਬਾਵਜੂਦ ਵੀ ਸਰਕਾਰ ਨੇ ਕਾਫੀ ਰੇਟ ਕਰ ਚੁੱਕੇ ਨੇ, ਜਿਹਦੇ ਨਾਲ ਆਮ ਜਨਤਾ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅੱਛਾ, ਜਦੋਂ ਬਿੱਲ ਦੇਣ ਦੀ ਗੱਲ ਆਉਂਦੀ ਹੈ ਤਾਂ ਕੁਝ ਰਿਆਇਤਾਂ ਦੀ ਵੀ ਗੱਲ ਕਰਦੀ ਹੈ ਪੰਜਾਬ ਸਰਕਾਰ, ਕਿ ਕੁਝ ਧਿਰਾਂ ਨੂੰ ਰਿਆਇਤਾਂ ਵੀ ਦਿੱਤੀਆਂ ਜਾਂਦੀਆਂ, ਤੁਹਾਨੂੰ ਮਿਲਦੀ ਹੈ ਰਿਆਇਤ ਕੋਈ? ਨਹੀਂ, ਹਾਲ ਤਾਂ ਰਿਆਇਤ ਕੋਈ ਨਹੀਂ ਹੈਗੀ, ਹਾਲ ਤੱਕ ਜਦੋਂ ਦੀ ਯੂਨਿਟਾਂ ਵਧੀਆਂ ਨੇ ਦੇ ਰੇਟ ਵਧੇ ਨੇ ਯੂਨਿਟਾਂ ਦੇ, ਉਸ ਤੋਂ ਬਾਅਦ ਤਾਂ ਕੋਈ ਹਾਲੀ ਰਿਆਇਤ ਵਾਲੀ ਆਈ ਨਹੀਂ ਹੈਗੀ, ਬਾਕੀ ਹੁਣ ਬਿੱਲ ਭਰੇ 'ਤੇ ਪਤਾ ਲੱਗੇਗਾ ਕੀ ਰਿਆਇਤਾਂ ਮਿਲਦੀਆਂ ਨੇ। ਅੱਛਾ, ਦੂਜੀ ਗੱਲ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਵੀ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਵਾਧੂ ਹੈ, ਹਰਿਆਣਾ ਨੂੰ ਵੇਚਣ ਦੀ ਗੱਲ ਆਉਂਦੀ ਹੈ, ਰਾਜਸਥਾਨ ਨੂੰ ਗੱਲ ਵੀ ਕਰਦੇ ਹਾਂ ਵੇਚਣ ਨੂੰ, ਅਤੇ ਪਾਕਿਸਤਾਨ ਤੱਕ ਵੀ ਵੇਚਣ ਦੇ ਦਾਅਵੇ ਠੋਕ ਦਿੰਦੀ ਹੈ ਪੰਜਾਬ ਸਰਕਾਰ, ਤੁਹਾਨੂੰ ਲੱਗਦਾ ਜੇ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਬਿਜਲੀ ਵਾਧੂ ਹੈ ਤਾਂ ਫਿਰ ਸਸਤੀ ਕਿਉਂ ਨਹੀਂ ਕੀਤੀ ਜਾਂਦੀ? ਇਹੀ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਜੇ ਪੰਜਾਬ ਕੋਲ ਬਿਜਲੀ ਇੰਨੀ ਵਾਧੂ ਆ ਤਾਂ ਵੀ ਰੇਟ ਇੰਨੇ ਕਾਫੀ ਯੂਨਿਟ ਦੇ ਰੇਟ ਵੱਧ ਨੇ, ਯਾਨੀ ਕਿ ਇਹਨਾਂ ਨੂੰ ਫਿਰ ਘਟਾਉਣਾ ਚਾਹੀਦਾ ਜੇ ਪੰਜਾਬ ਕੋਲ ਇੰਨੀ ਬਿਜਲੀ ਵਾਧੂ ਆ, ਵੇਚਣ ਨਾਲੋਂ ਆਪਣੇ ਪੰਜਾਬ ਦਾ ਹੀ ਘਟਾਉਣ ਬਿਜਲੀ। ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਵੀ ਇਹੋ ਕਹਿਣਾ ਕਿ ਜੇ ਪੰਜਾਬ ਸਰਕਾਰ ਦੇ ਕੋਲ ਇੰਨੀ ਹੀ ਜ਼ਿਆਦਾ ਬਿਜਲੀ ਵਾਧੂ ਹੈ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੋਈ ਅਜਿਹੀ ਨੀਤੀ ਬਣਾਉਣੀ ਚਾਹੀਦੀ ਹੈ ਜਿਸ ਦੇ ਨਾਲ ਆਮ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਜਿੱਥੇ ਬਿਜਲੀ ਵੀ ਪੂਰੀ ਮਿਲਦੀ ਰਹੇ ਅਤੇ ਲੋਕਾਂ ਨੂੰ ਬਿਜਲੀ ਦੇ ਭਾਅ ਵੀ ਤੰਗ ਨਾ ਕਰਨ। ਸੋ ਚੱਲਦੇ ਹਾਂ ਕੁਝ ਹੋਰ ਲੋਕਾਂ ਦੇ ਵੱਲ, ਜਾਣਦੇ ਹਾਂ ਕਿ ਉਹ ਬਿਜਲੀ ਦੇ ਇਸ ਮੁੱਦੇ ਪ੍ਰਤੀ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ? ਸੁਸ਼ੀਲ ਨਾਮ ਹੈ। ਅੱਛਾ ਸੁਸ਼ੀਲ, ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਵਧੀਆਂ ਨੇ, ਕਿੰਨਾ ਕੁ ਪ੍ਰਭਾਵ ਪੈ ਰਿਹਾ ਜੇਬ ਦੇ ਉੱਤੇ, ਕਿੰਨਾ ਕੁ ਵਜਨ ਪੈ ਗਿਆ? ਬਹੁਤ ਜ਼ਿਆਦਾ ਪੈ ਗਿਆ ਜੀ ਪ੍ਰਭਾਵ, ਤਾਂ ਇੱਦਾਂ ਅੱਜ ਕੱਲ੍ਹ ਹੁਣ ਮੰਦਾ ਹੈਗਾ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਬੰਦਾ ਬਿਜ਼ਨਸਮੈਨ ਹੈਗਾ ਜਿਹੜਾ ਉਹ ਤਾਂ ਇਹਨਾਂ ਖਰਚਿਆਂ ਦੇ ਪੂਰੇ ਹੋ ਜਾਵੇ, ਇੰਨਾ ਹੀ ਸ਼ੁਕਰ ਮਨਾਉਂਦਾ ਵੀ ਖਰਚੇ ਹੋ ਜਾਵੇ ਪੂਰੇ। ਹੁਣ ਪੰਜਾਬ ਹੈਗਾ ਜਿਵੇਂ ਕਹਿੰਦੇ ਵੀ ਬਿਜਲੀ ਦਾ ਇੱਥੇ ਬਹੁਤ ਵਧੀਆ ਬਣਦੀ ਹੈਗੀ ਹੈ, ਬਣਦੀ ਤਾਂ ਹੈਗੀ ਆ ਪਰ ਉਹ ਅੱਗੇ ਸਟੇਟਾਂ ਚਲੇ ਜਾਂਦੀ ਹੈ, ਪਰ ਇੱਥੇ ਰੇਟ ਉਹੀ ਮਹਿੰਗੇ ਹੀ ਤਾਂ ਮਹਿੰਗੇ ਹੈਗੇ। ਅੱਛਾ, ਤੁਹਾਡਾ ਕਹਿਣ ਦਾ ਮਤਲਬ ਪੰਜਾਬ ਸਰਕਾਰ ਬਿਜਲੀ ਬਣਾਉਂਦੀ ਤਾਂ ਜ਼ਿਆਦਾ ਹੈ, ਕੁਆਂਟਿਟੀ ਦੇ ਵਿੱਚ ਪ੍ਰੋਡਕਸ਼ਨ ਤਾਂ ਜ਼ਿਆਦਾ, ਪਰ ਉਹ ਵੇਚ ਦਿੱਤੀ ਦੂਜੀ ਸਟੇਟ ਨੂੰ ਜਾਂਦੀ ਹੈ, ਇਸ ਕਰਕੇ ਜ਼ਿਆਦਾ ਮਹਿੰਗੀ ਹੈ। ਜੇ ਦਿੱਲੀ ਦੀ ਗੱਲ ਕਰੀਏ, ਹੋਰ ਦੂਜੀਆਂ ਗੁਆਂਢੀ ਸੂਬੇ ਨੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਪੰਜਾਬ ਦੇ ਨਾਲੋਂ ਸਸਤੀ ਆ ਬਿਜਲੀ, ਠੀਕ ਹੈ, ਪਰ ਪੰਜਾਬ ਦੇ ਵਿੱਚ ਮਹਿੰਗੀ ਕਿਉਂ ਹੈ? ਮਹਿੰਗੀ ਹੁਣ ਦੇਖੋ ਇਹ ਤਾਂ ਹੁਣ ਗਵਰਨਮੈਂਟ ਜਾਣਦੀ ਹੈਗੀ ਹੈ, ਇਹਦੇ ਬਾਰੇ ਤਾਂ ਪੰਜਾਬ ਸਰਕਾਰ ਨੂੰ ਖੁਦ ਸੋਚਣਾ ਚਾਹੀਦਾ ਹੈਗਾ। ਅੱਛਾ, ਪ੍ਰੋਡਕਸ਼ਨ ਦੇ ਲਈ ਹੀਲੇ ਵਸੀਲੇ ਵੀ ਜ਼ਿਆਦਾ ਹੈਗੇ ਨੇ ਇੱਥੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਫਿਰ ਤਕਨੀਕ ਦੇ ਪਿੱਛੇ ਜਾਂ ਤਾਂ ਪੰਜਾਬ ਸਰਕਾਰ ਪਛੜੀ ਹੋਈ ਹੈ ਜਾਂ ਫਿਰ ਟੈਕਸ ਇਕੱਠਾ ਕਰਨ ਦੇ ਲਈ? ਇਹੀ ਕਹਿ ਸਕਦੇ ਜੀ, ਟੈਕਸ ਇਕੱਠਾ ਕਰਨ ਵਾਸਤੇ ਕਹਿ ਸਕਦੇ, ਕਿਉਂਕਿ ਇੱਥੇ ਜ਼ਿਆਦਾਤਰ ਸਾਰੇ ਬਿਜ਼ਨਸਮੈਨ ਹੈਗੇ ਜਾਂ ਫਿਰ ਗੌਰਮੈਂਟ ਜੋਬ ਵਾਲੇ ਬੰਦੇ ਆ, ਉਹ ਸਾਰੇ ਟੈਕਸ ਦੇਣ ਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ, ਬਟ ਇਹ ਚੀਜ਼ਾਂ ਵੱਲ ਕੋਈ ਕਦਮ ਨਹੀਂ ਚੱਕਦਾ ਪਿਆ ਹੈਗਾ। ਅੱਛਾ, ਕਾਰੋਬਾਰ ਚਲਾਉਂਦੇ ਹੈਗੇ ਆ ਤੁਸੀਂ, ਕਾਰੋਬਾਰ ਚਲਾਉਣ ਦੇ ਲਈ ਕੋਈ ਰਿਆਇਤ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਦੇ ਵੱਲੋਂ, ਸਬਸਿਡੀ ਵਗੈਰਾ ਜਾਂ ਕੁਛ ਵੀ? ਨਹੀਂ ਜੀ ਨਹੀਂ, ਹਾਲੇ ਤਾਂ ਕੋਈ ਰਿਆਇਤ ਨਹੀਂ ਦਿੱਤੀ ਗਈ। ਅੱਛਾ, ਜਿਹੜੀਆਂ ਕੀਮਤਾਂ ਵਧੀਆ ਹੈ ਉਹਦੇ ਨਾਲ ਤੁਹਾਨੂੰ ਵੀ ਜਿਹੜਾ ਇਹ ਝਟਕਾ ਲੱਗਿਆ ਬਿਜਲੀ ਦਾ? ਝਟਕਾ ਲੱਗ ਰਿਹਾ ਜੀ, ਬਹੁਤ ਮੰਦਾ ਹੈਗਾ ਅੱਜ ਦੀ ਡੇਟ 'ਚ, ਦੇਖੋ ਤੁਸੀਂ ਗਰਮੀਆਂ ਦੇ ਦਿਨ ਹੈਗੇ ਆ, ਬਿਜਲੀ ਯੂਜ਼ ਹੋਣੀ, ਏਸੀ ਯੂਜ਼ ਹੋਣੇ ਹੈਗੇ, ਅਤੇ ਬਿੱਲ ਬੰਦਿਆਂ ਦੇ ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ, ਬਾਕੀ ਸਟੇਟਾਂ 'ਚ ਕਿੰਨੀ ਬਿਜਲੀ ਸਸਤੀ ਹੈ ਅਤੇ ਇੱਥੇ ਬਹੁਤ ਮਹਿੰਗੀ ਹੈਗੀ, ਪੰਜਾਬ 'ਚ ਖਾਸ ਕਰ ਮਹਿੰਗੀ ਹੈ। ਸਸਤੀ ਹੋਣੀ ਚਾਹੀਦੀ ਹੈ, ਸਸਤੀ ਹੋਣੀ ਚਾਹੀਦੀ ਹੈ, ਪੰਜਾਬ ਦੇ ਨਾਲ ਚੰਡੀਗੜ੍ਹ ਉੱਥੇ ਕਿੰਨੀ ਸਸਤੀ ਹੈਗੀ ਹੈ ਅਤੇ ਇੱਥੇ ਕਿੰਨੀ ਮਹਿੰਗੀ ਹੈਗੀ ਹੈ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਤਜਿੰਦਰ ਸਿੰਘ। ਅੱਛਾ ਤਜਿੰਦਰ ਜੀ, ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਮਹੀਨੇ ਕਰ ਦਿੱਤਾ ਹੈ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਗੁਆਂਢੀ ਸੂਬੇ ਨੇ ਉਹਨਾਂ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਘੱਟ ਨੇ ਪਰ ਪੰਜਾਬ ਦੇ ਵਿੱਚ ਜ਼ਿਆਦਾ ਨੇ? ਹਾਲਾਂਕਿ ਕਾਰੋਬਾਰ ਵੀ ਪੰਜਾਬ ਦੇ ਵਿੱਚ ਘੱਟ ਨੇ, ਕਾਰੋਬਾਰੀ ਵੀ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ ਕਿ ਜਿਹੜੀਆਂ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਹੈ ਉਹਨੂੰ ਘੱਟ ਕੀਤਾ ਜਾਵੇ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਸਨਅਤਕਾਰਾਂ ਦੇ ਲਈ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਜਾਂ ਸਬਸਿਡੀ ਦੇਣ ਦੀ ਗੱਲ ਕਰਦੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਸਬਸਿਡੀ ਮਿਲਦੀ ਹੈਗੀ ਹੈ? ਸਾਨੂੰ ਕਿਸੇ ਕਿਸਮ ਦੀ ਕੋਈ ਸਬਸਿਡੀ ਨਹੀਂ ਮਿਲਦੀ, ਅਤੇ ਜਿਵੇਂ ਰੇਟ ਬਿਜਲੀ ਦੇ ਵੱਧਦੇ ਜਾ ਰਹੇ ਨੇ ਉਸ ਹਿਸਾਬ ਨਾਲ ਤਾਂ ਅੱਜ ਕੱਲ੍ਹ ਦੇ ਕਾਰੋਬਾਰ ਕਰਨੇ ਬਹੁਤ ਔਖੇ ਨੇ, ਪਹਿਲਾਂ ਹੀ ਦੁਕਾਨਾਂ ਦੇ ਇੰਨੇ ਜ਼ਿਆਦਾ ਖਰਚੇ ਆ, ਉਸ ਤੋਂ ਬਾਅਦ ਬਿਜਲੀ ਦੇ ਜਿਹੜੇ ਖਰਚੇ ਵੱਧਦੇ ਜਾ ਰਹੇ ਆ, ਫਿਰ ਤਾਂ ਲੋਕਾਂ ਨੂੰ ਆਪਣਾ ਕਾਰੋਬਾਰ ਬੰਦ ਕਰਨ ਦੀ ਨੌਬਤ ਆ ਜਾਏਗੀ। ਅੱਛਾ, ਹੁਣ ਮੈਂ ਦੇਖ ਰਿਹਾ ਵੀ ਤੁਹਾਡੀ ਇਸ ਸ਼ੋਰੂਮ ਦੇ ਵਿੱਚ
ਕੀ ਮੰਗ ਕਰਦੇ ਹੋ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਰਾਇਤਾਂ ਜਾਂ ਕਿਸ ਤਰ੍ਹਾਂ ਦੀ ਬਿਜਲੀ ਨੂੰ ਲੈ ਕੇ ਢਾਂਚਾ ਬਣਾਉਣ ਦੀ ਲੋੜ ਹੈ? ਸਰਕਾਰ ਨੂੰ ਬਿਜਲੀ ਦੇ ਰੇਟ ਘਟਾਉਣੇ ਚਾਹੀਦੇ ਹੈ, ਉਹਨਾਂ ਨੂੰ ਹਰ ਚੀਜ਼ ਦਾ ਰੇਟ ਬਰਾਬਰੀ ਕਰਨੇ, ਕਮਰਸ਼ੀਅਲ ਦੇ ਰੇਟ ਅਲੱਗ ਅਤੇ ਘਰ ਦੇ ਰੇਟ ਅਲੱਗ ਵਾਲਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਘਰਾਂ ਦੇ ਉੱਤੇ ਤਾਂ ਕੋਈ ਖਰਚੇ ਨਹੀਂ ਹੁੰਦੇ, ਇਹਨਾਂ ਦੁਕਾਨਾਂ ਅਤੇ ਕਾਰੋਬਾਰਾਂ ਦੇ ਤਾਂ ਖਰਚੇ ਬਹੁਤ ਹੁੰਦੇ ਹੈ, ਬਲਕਿ ਸਾਨੂੰ ਕਿਸੇ ਨਾ ਕਿਸੇ ਕਿਸਮ ਦੀ ਕੋਈ ਰਿਆਇਤ ਦੇਣ ਤਾਂ ਕਿ ਕਾਰੋਬਾਰ ਪੰਜਾਬ ਵਿੱਚ ਵੀ ਕਾਰੋਬਾਰ ਨੂੰ ਅਸੀਂ ਆਪਣਾ ਹੋਰ ਉੱਪਰ ਉਠਾਉਣ ਦੀ ਕੋਸ਼ਿਸ਼ ਕਰੀਏ ਜੀ। ਬਿਲਕੁਲ, ਅਤੇ ਇੱਕ ਇਸ ਦੇ ਨਾਲ ਹੀ ਜੇਕਰ ਦੂਜੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਬਿਜਲੀ ਸਰਪਲਸ ਸੂਬਾ ਹੈ, ਵਾਧੂ ਬਿਜਲੀ ਹੈਗੀ ਆ, ਜੇ ਪੰਜਾਬ ਦੇ ਵਿੱਚ ਬਿਜਲੀ ਵਾਧੂ ਹੈਗੀ ਆ ਤਾਂ ਫਿਰ ਕੀਮਤਾਂ ਕਿਉਂ ਵੱਧ ਨੇ? ਇਹ ਸਰਕਾਰ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ, ਅਸੀਂ ਤਾਂ ਖੁਦ ਬਹੁਤ ਹੈਰਾਨ ਹਾਂ ਇਸ ਗੱਲ ਦੇ ਨਾਲ ਦੇ ਸੂਬਿਆਂ ਵਿੱਚ ਇੰਨੇ ਜ਼ਿਆਦਾ ਘੱਟ ਰੇਟ ਨੇ ਅਤੇ ਸਾਡੇ ਪੰਜਾਬ ਵਿੱਚ ਇੰਨੇ ਜ਼ਿਆਦਾ ਰੇਟ ਨੇ, ਅਤੇ ਇਹ ਸਰਕਾਰ ਨੂੰ ਚਾਹੀਦਾ ਇਸ ਬਾਰੇ ਕੁਝ ਸੋਚਣ ਅਤੇ ਇੱਥੇ ਦੇ ਰੇਟ ਘਟਾਉਣ, ਸਭ ਕੁਛ ਠੀਕ ਹੋਵੇ ਜੀ। ਬਹੁਤ ਬਹੁਤ ਧੰਨਵਾਦ। ਸੋ ਕਾਰੋਬਾਰੀਆਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ, ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਸੋ ਲਗਾਤਾਰ ਲੋਕਾਂ ਦਾ ਰੁਝਾਨ ਰਿਹਾ ਕਿ ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਪੰਜਾਬ ਸਰਕਾਰ ਨੂੰ ਇਸ ਪ੍ਰਤੀ ਜਵਾਬਦੇਹੀ ਬਣਦੀ ਹੈ, ਪੰਜਾਬ ਸਰਕਾਰ ਨੂੰ ਜਵਾਬ ਦੇਣਾ ਪਵੇਗਾ। ਸੋ ਲਗਾਤਾਰ ਲੋਕ ਮੰਗ ਕਰ ਰਹੇ ਨੇ ਕਿ ਵਧੀਆਂ ਹੋਈਆਂ ਕੀਮਤਾਂ ਨੂੰ ਘੱਟ ਕੀਤਾ ਜਾਵੇ, ਅਤੇ ਨਾਲ ਦੀ ਨਾਲ ਜੋ ਪੰਜਾਬ ਦੇ ਵਿੱਚ ਬਿਜਲੀ ਨੂੰ ਲੈ ਕੇ ਲੋਕਾਂ ਨੂੰ ਜਦ ਬਿਜਲੀ ਦੇ ਬਿੱਲ ਆਉਂਦੇ ਨੇ ਝਟਕਾ ਲੱਗਦਾ, ਇਸ ਪ੍ਰਤੀ ਵੀ ਲੋਕਾਂ ਦਾ ਕਹਿਣਾ ਕਿ ਪੰਜਾਬ ਦੇ ਜਿਹੜੇ ਗਵਾਂਢੀ ਸੂਬੇ ਨੇ ਉੱਥੇ ਬਿਜਲੀ ਦੀਆਂ ਕੀਮਤਾਂ ਘੱਟ ਨੇ, ਹਾਲਾਂਕਿ ਉੱਥੇ ਪ੍ਰੋਡਕਸ਼ਨ ਵੀ ਪੰਜਾਬ ਦੇ ਨਾਲੋਂ ਘੱਟ ਹੈ, ਪਰ ਬਾਵਜੂਦ ਇਸ ਦੇ ਪੰਜਾਬ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਕਿਉਂ ਵਧਾਈਆਂ ਜਾਂਦੀਆਂ ਨੇ, ਇੱਕ ਵੱਡਾ ਸਵਾਲ ਬਣਿਆ ਹੋਇਆ। ਸੋ ਅੱਜ ਦੇ ਪੰਜਾਬ ਬੋਲਦਾ ਦੇ ਵਿੱਚ ਬਸ ਇੰਨਾ ਹੀ, ਇਸ ਦੇ ਨਾਲ ਹੀ ਮੈਨੂੰ ਅਮਨਦੀਪ ਸਿੰਘ ਨੂੰ ਦਿਓ ਜੀ ਆ ਗਿਆ, ਧੰਨਵਾਦ।